ਹੈਲੋ ਸਤਿ ਸ਼੍ਰੀ ਅਕਾਲ ਵਿਵਰਸ ਨੂੰ, ਵੈਲਕਮ ਟੂ ਮਾਈ ਜਸਟ ਡਿਜ਼ਾਇਨਰ ਚੈਨਲ। ਸਾਡੀ ਬੁਟੀਕ ਹੈ ਦੋ ਨੇਮਸ ਦੇ ਉੱਤੇ, ਦੋ ਬੁਟੀਕਸ ਚੱਲਦੀਆਂ ਨੇ ਸਾਡੀ ਇੰਸਟਾਗ੍ਰਾਮ 'ਤੇ, ਦੋ ਬੁਟੀਕਸ ਸਾਡੀਆਂ ਇੱਥੇ ਪੰਜਾਬ 'ਚ ਵੀ ਚੱਲਦੀਆਂ ਨੇ। ਇੱਕ ਪੰਜਾਬਣਾਂ ਦੀ ਹੱਟੀ ਦੇ ਨਾਮ 'ਤੇ ਹੈ ਅਤੇ ਇੱਕ ਜਸਟ ਡਿਜ਼ਾਇਨਰ ਦੇ ਨਾਮ 'ਤੇ ਹੈ। ਮੈਂ ਐਕਚੁਅਲ ਜਸਟ ਡਿਜ਼ਾਇਨਰ ਦੇ ਨਾਮ 'ਤੇ ਚੈਨਲ ਕਾਫੀ ਦੇਰ ਤੋਂ ਬਣਾਇਆ ਹੋਇਆ ਸੀ, ਵਿੱਚ ਥੋੜ੍ਹਾ ਸਕਿੱਪ ਕਰ ਦਿੱਤਾ ਕਿਉਂਕਿ ਲਈ ਟਾਈਮ ਨਹੀਂ ਹੁੰਦਾ। ਚਲੋ ਅੱਜ ਆਪਾਂ ਗੱਲ ਕਰਦੇ ਹਾਂ, ਇਹ ਉਪਾਡਾ ਸਿਲਕ ਦਾ ਬ੍ਰੋਕਟ ਵਿਵਿੰਗ ਦਾ ਇੱਕ ਸੂਟ ਹੈ ਜਿਹਦੇ ਉੱਪਰ ਆਪਾਂ ਹੈਂਡ ਐਮਬਰਾਇਡਰੀ ਦਾ ਕੰਮ ਕੀਤਾ ਹੈ। ਅੱਜ ਕੱਲ੍ਹ ਜਿਹੜਾ ਬੜਾ ਫੇਮਸ ਹੈ ਬਰਾਤ ਦਾ ਲੁੱਕ, ਜਿਹੜਾ ਕਿ ਨੈਕਲੈਸ ਵਿੱਚ ਵੀ ਮਿਲਦਾ ਹੈ, ਪੰਜੇਬਾਂ 'ਚ ਵੀ ਮਿਲਦਾ ਹੈ। ਅਤੇ ਕਿਸੇ ਦਾ ਔਡਰ ਸੀਗਾ, ਉਹਨਾਂ ਨੇ ਸਪੈਸ਼ਲ ਕਿਹਾ ਵੀ ਮੈਂ ਸਾਰਾ ਇਹ ਸੈੱਟ ਪਾਉਣਾ ਹੈ, ਵੀ ਕੀ ਤੁਸੀਂ ਮੇਰਾ ਇਹ ਡਿਜ਼ਾਇਨ ਸੂਟ ਉੱਤੇ ਉਤਾਰ ਸਕਦੇ ਹੋ। ਤਾਂ ਇੱਕ ਟਰਾਈ ਕੀਤੀ ਹੈ, ਤੁਸੀਂ ਦੇਖ ਸਕਦੇ ਹੋ ਲੁੱਕ ਵਾਈਜ਼। ਉਹਨਾਂ ਲਾਈਟ ਸ਼ੇਡ ਤਾਂ ਇਸ ਲਈ ਕਰਵਾਇਆ ਕਿ ਇਹ ਜ਼ਿਆਦਾ ਜਿਹੜੇ ਬ੍ਰਾਈਟ ਕਲਰਸ ਨੇ ਉੱਠ ਕੇ ਆਉਣ ਬਾਅਦ। ਇਹ ਸ਼ਰਟ ਦਾ ਫਰੰਟ ਹੈ, ਸਲੀਵਸ 'ਤੇ ਉਹਨਾਂ ਨੇ ਨਹੀਂ ਬਣਵਾਇਆ, ਐਜ਼ ਇਟ ਇਜ਼ ਅਸੀਂ ਸਲੀਵਸ 'ਤੇ ਕੁਛ ਵੀ ਕਰਾ ਸਕਦੇ ਹਾਂ, ਸੇਮ ਲਾਈਕ ਦਿਸ ਵੀ ਕਰਾ ਸਕਦੇ ਹਾਂ। ਇਹ ਦੁਪੱਟਾ ਹੈ, ਇਹ ਦੁਪੱਟੇ ਚੱਲਦੇ ਨੇ ਉੱਦਾਂ ਵੀ ਕਾਫੀ, ਇਹ ਪਲੇਨ 'ਚ ਮਿਲ ਜਾਂਦਾ ਹੈ ਫੈਬਰਿਕ, ਜਿਹਦੇ ਵਿੱਚ ਆਪਾਂ ਕਿਸੇ ਕਲਰ 'ਚ ਵੀ ਇਹਨੂੰ ਡਾਈ ਕਰਾ ਸਕਦੇ ਹਾਂ। ਇਹ ਦੁਪੱਟੇ ਹੈ, ਦੁਪੱਟਾ ਦੁਪੱਟੇ ਦੇ ਬੋਥ ਸਾਈਡ ਦੇ ਉੱਤੇ ਵਰਕ ਕੀਤਾ ਹੋਇਆ ਹੈ, ਫਿਨਿਸ਼ਿੰਗ ਵਿਦ ਸਕੈਲਪਿੰਗ, ਗੋਲਡਨ ਸਕੈਲਪਿੰਗ ਦੇ ਨਾਲ ਫਿਨਿਸ਼ਿੰਗ ਕੀਤਾ ਹੋਇਆ ਹੈ। ਅਗਰ ਤੁਸੀਂ ਕਿਸੇ ਨੇ ਵੀ ਇੰਨਾ ਡਿਜ਼ਾਇਨਸ ਇਸ ਲੁੱਕ ਲਾਈਕ ਹੈਂਡ ਐਮਬਰਾਇਡਰੀ ਦੇ ਡਿਜ਼ਾਇਨਸ ਆ, ਕਿਸੇ ਦਾ ਵੀ ਔਡਰ ਦੇਣਾ ਹੋਵੇ ਤੁਸੀਂ ਦੇ ਸਕਦੇ ਹੋ। ਸੇਮ ਇਸ ਕੱਪੜੇ 'ਚ ਦੇ ਸਕਦੇ ਹੋ, ਕਿਸੇ ਹੋਰ ਕੱਪੜੇ 'ਚ ਕਰਵਾਉਣਾ ਹੋਵੇ, ਕਿਸੇ ਪਿਓਰ ਵਿੱਚ ਵੀ ਅਵੇਲੇਬਲ ਹੈਗਾ ਨੇ। ਤੁਸੀਂ ਵਟਸਐਪ 'ਤੇ ਕੰਟੈਕਟ ਕਰ ਸਕਦੇ ਹੋ, ਮੇਰਾ ਨੰਬਰ 9779477173 ਹੈ। ਤੁਸੀਂ ਵਟਸਐਪ ਉੱਤੇ ਕੰਟੈਕਟ ਕਰਕੇ ਪਹਿਲਾਂ ਅਵੇਲੇਬਿਲਟੀ ਪੁੱਛ ਲਓ, ਫਿਰ ਚਾਰਜਸ ਪੁੱਛ ਸਕਦੇ ਹੋ, ਫਿਰ ਉਸ ਅਕੋਰਡਿੰਗ ਆਪਾਂ ਕਾਲ 'ਤੇ ਜਾਂ ਵਟਸਐਪ 'ਤੇ ਹੀ ਗੱਲ ਕਰਨਾ ਬਿਹਤਰ ਰਹੇਗਾ, ਕਿਉਂਕਿ ਉਹਦੇ ਵਿੱਚ ਥੋੜ੍ਹਾ ਜਿਹਾ ਇਨਫੋਰਮੇਸ਼ਨਸ ਰਹਿ ਜਾਂਦੀਆਂ ਨੇ ਅਤੇ ਜਿਹੜੀਆਂ ਮੈਮਰੀ 'ਚ ਹੋਣ। ਇਸ ਅਕੋਰਡਿੰਗ ਇਹ ਮੈਂ ਤੁਹਾਨੂੰ ਇੱਕ ਇੱਕ ਡਿਜ਼ਾਇਨ ਦਿਖਾ ਰਹੀ ਹਾਂ, ਇੱਕ ਹੈਂਡ ਐਮਬਰਾਇਡਰੀ ਦਾ ਦਿਖਾ ਰਹੀ ਹਾਂ, ਇੱਕ ਤੁਹਾਨੂੰ ਮੈਂ ਮਸ਼ੀਨ ਐਮਬਰਾਇਡਰੀ ਦਾ ਦਿਖਾ ਰਹੀ ਹਾਂ। ਮਸ਼ੀਨ ਐਮਬਰਾਇਡਰੀ ਦੇ ਡਿਜ਼ਾਇਨ ਤੁਸੀਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਡਿਜ਼ਾਇਨ ਬਣ ਸਕਦਾ ਹੈ, ਉਹਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਇਹ ਨਹੀਂ ਬਣ ਸਕਦਾ ਜਾਂ ਇਹ ਬਣ ਸਕਦਾ ਹੈ। ਇਹ ਸਾਡੇ ਵੱਲੋਂ ਰੈਡੀ ਕੀਤੇ ਗਏ ਹੋਏ ਸੂਟ ਨੇ, ਐਜ਼ ਇਟ ਇਜ਼ ਤੁਸੀਂ ਲੈ ਵੀ ਸਕਦੇ ਹੋ। ਇਹਦੇ ਵਿੱਚ ਸਿਰਫ ਦੋ ਹੀ ਪੀਸਿਸ ਅਵੇਲੇਬਲ ਨੇ ਇਸ ਵੇਲੇ। ਇਹ ਜਿਹੜਾ ਫੈਬਰਿਕ ਹੈ ਜੂਟ ਹੈ, ਜੂਟ ਉੱਤੇ ਹੈਂਡ ਐਮਬਰਾਇਡਰੀ ਦਾ ਬਹੁਤ ਬਾਰੀਕ ਕੰਮ ਕੀਤਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਫਰੰਟ ਬਣਿਆ ਹੋਇਆ ਹੈ, ਇਹ ਸਾਰਾ ਫਰੰਟ ਬਣਿਆ ਹੋਇਆ ਹੈ। ਇਸ ਤਰ੍ਹਾਂ ਅਸੀਂ ਸਲੀਵਸ ਵੀ ਇਹਦੇ ਵਿੱਚ ਬਣਾਈਆਂ ਹੋਈਆਂ ਨੇ, ਸਲੀਵਸ ਦੇ ਉੱਤੇ ਇੱਕ ਇੱਕ ਬੂਟਾ ਅਤੇ ਵਿਦ ਦਿਸ ਵੇਲ ਦੇ ਅਕੋਰਡਿੰਗ ਇਹ ਬਣਿਆ ਹੋਇਆ। ਤੁਸੀਂ ਹਾਫ ਸਲੀਵ ਬਣਾ ਸਕਦੇ ਹੋ, ਫੁੱਲ ਸਲੀਵ ਬਣਾ ਸਕਦੇ ਹੋ। ਇਹਦੀ ਸਲਵਾਰ ਇਹ ਵਾਲੀ ਹੈ, ਕੋਈ ਡਿਫਰੈਂਟ ਕੰਸੈਪਟ ਕਸਟਮਰਸ ਕਹਿੰਦੇ ਸੀ, ਜਿਹੜੇ ਸੀ ਕਾਫੀ ਮੇਰੇ ਬਾਇਰਸ ਨੇ, ਜਿਹੜੇ ਕਹਿੰਦੇ ਸੀ ਕੋਈ ਡਿਫਰੈਂਟ ਚੀਜ਼ ਲੈ ਕੇ ਆਓ, ਕੋਈ ਨੋਰਮਲੀ ਐਮਬਰਾਇਡਰੀ ਸੂਟਸ ਹੁੰਦੇ ਨੇ ਮਾਰਕੀਟ 'ਚ ਵੀ ਮਿਲ ਜਾਂਦੇ ਨੇ, ਤੁਸੀਂ ਕੀ ਕੰਸੈਪਟ ਕਰ ਰਹੇ ਹੋ। ਤਾਂ ਅਸੀਂ ਇਹ ਜੂਟ ਫੈਬਰਿਕ ਬਹੁਤ ਘੱਟ ਯੂਜ਼ ਕੀਤਾ ਜਾਂਦਾ, ਮੈਂ ਜੂਟ ਵਿੱਚ ਕੱਢਿਆ, ਬਹੁਤ ਸੋਫਟ, ਗਰਮੀਆਂ ਨੂੰ ਵਿਦਆਊਟ ਲਾਈਨਿੰਗ ਤੁਸੀਂ ਯੂਜ਼ ਕਰ ਸਕਦੇ ਹੋ। ਅਗਰ ਸਲਵਾਰ ਬਣਾਉਣਾ ਹੋ, ਪਲਾਜ਼ੋ ਬਣਾਉਣਾ, ਐਨੀਥਿੰਗ ਇਸ ਫੈਬਰਿਕ ਦਾ, ਇਹ ਲੈ ਲੈਣਾ। ਸਾਡੇ ਕੋਲ ਸਿਰਫ ਇਹਦੇ ਦੋ ਹੀ ਪੀਸ ਨੇ, ਇੱਕ ਇਹ ਇੱਕ ਹੋਰ, ਬਸ ਇਹ ਦੋ ਪੀਸ ਦਾ, ਇੱਕ ਇਹ ਬੁੱਕ ਹੋ ਗਿਆ ਹੈ, ਇੱਕ ਦਾ ਆਰਡਰ ਹੋਰ ਅਸੀਂ ਲੈ ਸਕਦੇ ਹਾਂ। ਇਹਦੀ ਤੁਸੀਂ ਸਲਵਾਰ ਬਣਾ ਲਓ, ਪਲਾਜ਼ੋ ਬਣਾ ਲਓ, ਐਜ਼ ਇਟ ਇਜ਼। ਇਹਦਾ ਜਿਹੜਾ ਦੁਪੱਟਾ ਐਜ਼ ਇਟ ਇਜ਼ ਜਿੱਦਾਂ ਵੀ ਚਾਹੋ ਬਣਾ ਸਕਦੇ ਹੋ। ਅਸੀਂ ਇਹਦੇ ਨਾਲ ਪਿਓਰ ਦਾ ਦੁਪੱਟਾ ਲੈ ਰਹੇ ਹਾਂ, ਜਿਹਦੇ ਉੱਤੇ ਸਾਈਡ 'ਤੇ ਕੱਟਵਰਕ ਕਰ ਰਹੇ ਹਾਂ। ਇੱਕ ਬਣ ਰਿਹਾ ਦੁਪੱਟਾ 3-4 ਮਲਟੀ ਸ਼ੇਡਸ ਦਾ, ਵਾਈਟ ਉਹਦਾ ਬੇਸ ਹੋਏਗਾ, ਤਾਂ ਉਹ ਉਸ ਅਕੋਰਡਿੰਗ ਕਲਰਸ ਹੋਣਗੇ, ਤਾਂ ਉਹਦੇ ਸਾਈਡ 'ਤੇ ਸਕੈਲਪਿੰਗ ਹੋ ਜਾਏਗੀ। ਤੁਸੀਂ ਸਾਡੇ ਨਾਲ ਵਟਸਐਪ 'ਤੇ ਕੰਟੈਕਟ ਕਰ ਸਕਦੇ ਹੋ, ਤੁਸੀਂ ਆਪਣੇ ਅਕੋਰਡਿੰਗ ਕੋਈ ਡਿਜ਼ਾਇਨ ਦੇ ਸਕਦੇ ਹੋ, ਉਹ ਵੀ ਬਣ ਸਕਦਾ, ਫੈਬਰਿਕ ਦੀਆਂ ਡਿਟੇਲਸ ਲੈ ਸਕਦੇ ਹੋ। ਸਾਡਾ ਕਾਫੀ ਦੇਰ ਤੋਂ ਅਸੀਂ ਵਰਕ ਕਰਦੇ ਹਾਂ, ਬੁਟੀਕਸ ਰਨ ਕਰਦੇ ਹਾਂ ਆਪਣੀਆਂ, ਸਾਡਾ ਫੋਰਨ ਵਿੱਚ ਬਹੁਤ ਕੰਮ ਨੇ, ਇੰਡੀਆ 'ਚ ਤਾਂ ਹੈਗਾ ਹੀ ਹੈਗਾ ਜੀ, ਫੋਰਨ 'ਚ ਵੀ ਕਾਫ ਹੈ। ਅਸੀਂ ਬ੍ਰਾਈਡਲਸ ਲਈ ਵੀ ਬੁਕਿੰਗ ਲੈਂਦੇ ਹਾਂ, ਪਰ ਉਹਦੇ ਲਈ ਡੇਜ਼ ਐਡਵਾਂਸ ਬੁਕਿੰਗ ਹੁੰਦੀ ਹੈ, 4-5 ਵੀਕਸ ਤਾਂ ਸਾਨੂੰ ਇਹਨਾਂ ਨੂੰ ਹੀ ਪ੍ਰਿਪੇਅਰ ਕਰਨ ਨੂੰ ਲੱਗ ਜਾਂਦਾ। ਉਹਨਾਂ ਲਈ ਸਾਡੀ 2-3 ਮੰਥ ਦੀ ਬੁਕਿੰਗ ਹੋਈ ਹੋਈ ਹੁੰਦੀ ਆ, ਅਕੋਰਡਿੰਗ ਟੂ ਕੈਲੰਡਰ ਅਤੇ ਡੇਟਸ ਅਕੋਰਡਿੰਗ ਤੁਸੀਂ ਬੁਕਿੰਗ ਲੈ ਸਕਦੇ ਹੋ। ਮੇਰੇ ਚੈਨਲ ਨੂੰ ਵਾਚ ਜ਼ਰੂਰ ਕਰੋ ਜੀ, ਸਬਸਕ੍ਰਾਈਬ ਕਰੋ, ਲਾਈਕ ਕਰੋ। ਥੈਂਕ ਯੂ ਫੋਰ ਵਾਚਿੰਗ, ਥੈਂਕਸ।